होती परमेश्वर का ध्यान। पोथी परमेश्वर का ध्यान, पोथी परमेश्वर का ध्यान। साध संग गावे गुण गोविंद, साध संग गावे गुण गोविंद। पूर्ण ब्रह्म ज्ञान, पोथी परमेश्वर का ध्यान, पोथी परमेश्वर का ध्यान। सिद्ध साधक, साधक सिद्ध सगल मुन लोचे, बिरले लागे ध्यान। साधक सिद्ध सगल मुन लोचे, बिरले लागे ध्यान। जिसे कृपाल होए मेरा स्वामी, पूर्णता को काम। जिसे कृपाल होए मेरा स्वामी, पूर्णता को काम। पूर्णता को काम, पूर्णता को काम। पोथी परमेश्वर का ध्यान, पोथी परमेश्वर का ध्यान। साध संग गावे गोविंद, साध संग गावे गुण गोविंद। पूर्ण ब्रह्म ज्ञान, पोथी परमेश्वर का ध्यान, पोथी परमेश्वर का ध्यान। जा कर दे वसे पै पंजन, जिस जाने सगल जहान। जा कर दे वसे पै पंजन, जिस जाने सगल जहान। खिन पल बिसर नहीं मेरे करते, एह नानक मांगे दान। खिन पल बिसर नहीं मेरे करते, एह नानक मांगे दान। एह नानक मांगे दान, एह नानक मांगे दान। पोथी परमेश्वर का ध्यान,
पोथी परमेश्वर का थान। साध संग गावे गुण गोविंद, साध संग गावे गुण गोविंद, पूर्ण ब्रह्म गया, पूर्ण ब्रह्म गया, पोथी परमेश्वर का थान, पोथी परमेश्वर का थान, पोथी परमेश्वर का थान, पोथी परमेश्वर का थान। वाहेगुरु जी। पोथी परमेश्वर का थान, साध संग गावे गुण गोविंद, पूर्ण ब्रह्म ज्ञान। पावन शब्द पंचम गुरदेव शहीदां दे सरताज बाणी दे बोहित, शांति दी मूरत निम्रता दी ऐसी प्यारी मूरत गुरु अर्जन देव महाराज जिन्हां दी पावन रसना तो यह पावन शब्द उच्चारण होया है, जिसका कीर्तन आप जी ने सरवण किया है। सारंग राग दे विच शब्द सुभाईमान महाराज जी ने किया। पोथी परमेश्वर का थान, परमेश्वर कित्थे वसदा है, परमेश्वर दे जे दर्शन करने होण ते सतगुरु जी कहिंदे हन ओ उस दी भेजी हुई बाणी जिथे वसी हुई है। बाणी कित्थे वसी है? पोथियां दे विच। छोटे छोटे गुटके साहब आपां लै लईए, एक छोटा जिहा गुटका साहब हुंदा है उहदे उपर जपजी साहब कल्ला पाठ हुंदा है, होर वड्डा गुटका साहब लईए जपजी साहब रहिरास साहब, होर वड्डा गुटका साहब लईए ते उहदे विच पंज बाणियां, होर वड्डा गुटका साहब लईए उहदे विच सुंदर गुटका ते उहदे विच कई बाणियां हुंदियां हन। पंज ग्रंथी है, दस ग्रंथी है, सारिआं विच बाणियां ही हन। इत्थों तक कि हजारां साल पहलां इस धरती दे उपर कई ग्रंथां नूं महापुरशां ने, पीरां फकीरां ने, पैगंबरां ने लै के आउंदा अपने बोलां दे रस्ते। गुरबाणी नूं एक ऐसी वक्री जगह मिली हुई है। कईआं दे ग्रंथ जिवें आपां चार वेद समझ लईए, छे शास्त्र हन, अठारह सिमरतियां हन, 108 उपनिषदां हन, कुरान है, फिर अंजील है, तौएत है, बहुत ग्रंथ हन, बाइबल भी है, ते श्रीमद भगवत गीता भी है, महाभारत ग्रंथ है, रामायण ग्रंथ है, ते बुद्ध धर्म दा महात्मा बुद्ध जी दे बोला नूं उस ग्रंथ विच एकत्र कीता गया, हालांकि वह ग्रंथ उन्होंने आप नहीं लिखिया। कहण दा भाव ग्रंथ बहुत हन, ग्रंथ काफी समय तो इस दुनिया के उपर बनते आ रहे हैं। पोथियां दे रूप में कोई छोटा ग्रंथ सी, कोई वड्डा ग्रंथ सी, उन्होंने पोथियां कह सकते हैं, पर हाँ महाराज जी कहते उन्होंने पोथियां दे विच रब की गल सी, मन सकते उन्होंने ग्रंथ दे विच रब की गल है, ज्ञान की गल है। पर जिहड़ी पोथी हुण साध संगत जी तुहाडे सामने है, क्योंकि जिस वेले गुरु अर्जन देव महाराज जी ने संपादना कराई है श्री गुरु ग्रंथ साहब महाराज जी की, उस वेले इन्हां नूं गुरु ग्रंथ साहब जी नहीं कहा जाता सी, ना ग्रंथ साहब कहा जाता सी, इन्हां नूं पोथी साहब कहा जाता सी, पोथी साहब। जदों पोथी साहब सारी संगत विच ये प्रचलित हो गया नाम, उस वेले महाराज ने फिर उदाहरण दी कि इस पोथी साध जिहड़े कल्ले कल्ले बोल हन
ਉਹ ਪੂਰਨ ਬ੍ਰਹਮ ਦੀ ਗੱਲ ਹੈ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਹਨ, ਲੋਕ ਜਾਣੈ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ। ਲੋਕੀ ਸਮਝਦੇ ਸਨ, ਕਬੀਰ ਜੀ ਕਹਿੰਦੇ ਜੋ ਮੈਂ ਗੀਤ ਗਾਉਂਦਾ ਇਹ ਮਨੋਰੰਜਨ ਦਾ ਸਾਧਨ ਹੈ, ਆਮ ਗੀਤ ਹਨ, ਆਮ ਕਵਿਤਾਵਾਂ ਹਨ। ਕਬੀਰ ਜੀ ਕਹਿੰਦੇ ਹਨ ਪਰ ਇਹ ਬ੍ਰਹਮ ਦੀ ਗੱਲ ਹੈ ਭਾਈ, ਪਰਮੇਸ਼ੁਰ ਦੇ ਨਾਲ ਗੱਲਾਂ ਕਰ ਰਿਹਾ ਮੈਂ, ਇਹ ਮੇਰੇ ਬਚਨ ਨਹੀਂ, ਇਹ ਮੇਰੇ ਬੋਲ ਨਹੀਂ, ਇਹ ਪਰਮਾਤਮਾ ਆਪ ਬੋਲਦਾ, ਉਹਦੀ ਬਾਣੀ ਬੋਲ ਰਿਹਾ ਮੈਂ। ਕਬੀਰ ਜੀ ਨੇ ਵੀ ਬਹੁਤ ਵਧੇਰੇ ਬਾਣੀ ਆਪਣੀ ਰਸਨਾ ਤੋਂ ਉਚਾਰਨ ਕੀਤੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਬੜੀ ਬਾਣੀ ਉਚਾਰਨ ਕੀਤੀ। ਸਤਿਗੁਰ ਜੀ ਤਾਂ ਐਸੇ ਮਹਾਨ ਮਹਾਨ ਰਹਿਬਰ ਹੋਏ ਹਨ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ। ਸਤਿਗੁਰ ਜੀ ਨੇ ਦੁਨੀਆਂ ਵਿੱਚ ਵਿਚਰ ਕਰਕੇ ਇੱਕ ਐਸਾ ਖਜ਼ਾਨਾ ਇਕੱਠਾ ਕਰਨਾ ਸ਼ੁਰੂ ਕੀਤਾ। ਮਹਾਰਾਜ ਜੀ ਨੇ ਕਈ ਐਸੇ ਗਰੀਬੜੇ ਭਗਤ ਹਨ, ਕਿਉਂਕਿ ਵਿਦਵਾਨ ਵੀ ਉਸ ਸਮੇਂ ਉਹੀ ਮੰਨਿਆ ਜਾਂਦਾ ਸੀ ਜਿਹਦੇ ਕੋਲ ਉੱਚੀ ਜਾਤ ਹੋਵੇ, ਜਿਹਦੇ ਕੋਲ ਧਨ ਹੋਵੇ, ਜਿਹਦੇ ਕੋਲ ਰਾਜੇ ਦਰਬਾਰ ਦੇ ਵਿੱਚ ਉਹਦਾ ਰਸੂਖ ਚੱਲਦਾ ਹੋਵੇ, ਉਹੀ ਵਿਦਵਾਨ ਮੰਨਿਆ ਜਾਂਦਾ ਸੀ, ਪੰਡਿਤ ਨੂੰ ਹੀ ਵਿਦਵਾਨ ਮੰਨਿਆ ਜਾਂਦਾ ਸੀ, ਹੋਰ ਕੋਈ ਵੀ ਵਿਦਵਾਨ ਨਹੀਂ ਬਣ ਸਕਦਾ ਸੀ। ਹੁਣ ਸਤਿਗੁਰੂ ਜੀ ਨੇ ਇਹ ਦੇਖਿਆ ਕਿ ਜਿਹੜੀ ਵਿਦਵਤਾ ਹੈ ਤਾਂ ਉਹ ਤਾਂ ਜਿੱਥੇ ਮਰਜ਼ੀ ਪੈਦਾ ਹੋ ਸਕਦੀ ਹੈ, ਜਿਹੜੇ ਮਰਜ਼ੀ ਹਿਰਦੇ ਵਿੱਚ ਵਿਦਵਤਾ ਪੈਦਾ ਹੋ ਸਕਦੀ ਹੈ, ਅਤੇ ਉਹਨਾਂ ਗਰੀਬੜੇ ਭਗਤਾਂ ਦੇ ਕੋਲ ਵੀ ਜਾਣਾ ਚਾਹੀਦਾ, ਰੱਬ ਦੇ ਪਿਆਰਿਆਂ ਦੇ ਕੋਲ ਜਾਣਾ ਚਾਹੀਦਾ। ਅਤੇ ਮਹਾਰਾਜ ਜੀ ਜਦੋਂ ਵੀ ਜਾਂਦੇ ਸਨ ਨਾਲ ਇੱਕ ਕਿਤਾਬ ਦੇ ਵਾਂਗੂ ਇੱਕ ਪੋਥੀ ਖਾਲੀ ਪੇਜਾਂ ਵਾਲੀ ਰੱਖੀ ਹੁੰਦੀ ਸੀ, ਜਿਵੇਂ ਆਪਾਂ ਕਾਪੀ ਕਹਿ ਲਈਏ, ਨੋਟਬੁੱਕ ਕਹਿ ਲਈਏ, ਉਹਦੇ ਵਿੱਚ ਕੋਈ ਲਿਖਿਆ ਨਹੀਂ ਹੁੰਦਾ ਸੀ ਕਿ ਡਿਕਸ਼ਨਰੀ ਨਹੀਂ ਹੁੰਦੀ ਸੀ ਕਿ ਮਹਾਰਾਜ ਜੀ ਜੋ ਕੋਈ ਸਵਾਲ ਕਰਦਾ ਸੀ ਮਹਾਰਾਜ ਜੀ ਨੂੰ ਅਤੇ ਮਹਾਰਾਜ ਉਹਨੂੰ ਖੋਲ੍ਹ ਕੇ ਪੜ੍ਹ ਕੇ ਜਵਾਬ ਦਿੰਦੇ ਸਨ। ਜਿਵੇਂ ਮੱਕੇ ਦੇ ਕਾਜ਼ੀਆਂ ਨੇ ਸਵਾਲ ਕੀਤਾ ਨਾ ਮਹਾਰਾਜ ਮਹਾਰਾਜ ਨੂੰ ਕਹਿਣ ਲੱਗੇ, ਪੁੱਛਣ ਖੋਲ੍ਹ ਕਿਤਾਬ। ਸਾਰੇ ਜਣ ਪੁੱਛਦੇ ਹਨ ਆਪਣੀ ਕਿਤਾਬ ਖੋਲ੍ਹੋ, ਬਾਬਾ ਜੀ ਨੂੰ ਪੜ੍ਹ ਕੇ ਦੱਸੋ, ਪੁੱਛਣ ਖੋਲ੍ਹ ਕਿਤਾਬ ਨੂੰ। ਹਿੰਦੂ ਵੱਡਾ ਕਿ ਮੁਸਲਮਾਨ ਹੋਏ, ਹਿੰਦੂ ਵੱਡਾ ਹੁੰਦਾ ਕਿ ਮੁਸਲਮਾਨ ਵੱਡਾ ਹੁੰਦਾ ਹੈ। ਬਾਬਾ ਆਖੇ ਹਾਜ਼ੀਆਂ, ਸਾਰੇ ਹਾਜ਼ੀਆਂ ਨੂੰ ਜਿਹੜੇ ਹੱਜ ਤੇ ਆਏ ਸਨ, ਸ਼ੁਭ ਅਮਲਾਂ ਵਜੋਂ ਦੋਨੋਂ ਰੋਏ, ਆਖੋ ਸਤਨਾਮ, ਸ਼ੁਭ ਅਮਲ ਨਹੀਂ ਪੱਲੇ ਤੇ ਦੋਨੇ ਰੋਂਦੇ ਰਹਿਣਗੇ, ਕੋਈ ਪੂਰਾ ਨਹੀਂ, ਸਭ ਅਧੂਰੇ ਹਨ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਇੱਕ ਉਦਾਹਰਣ ਦਿੰਦੇ ਹਨ, ਬਾਬਾ ਨਾਨਕ ਦਾ ਇਹ ਰੂਪ ਸਾਡੇ ਸਾਹਮਣੇ ਰੱਖਦੇ ਹਨ, ਆਸਾ ਹੱਥ ਕਿਤਾਬ ਕੱਚ, ਪੂਜਾ ਵਾਂਗ ਮੁਸੱਲਾ ਧਾਰੀ। ਹੱਥ ਵਿੱਚ ਆਸਾ ਰੱਖਿਆ ਭਾਵ ਕਿ ਇੱਕ ਸੋਟਾ ਰੱਖਦੇ ਸਨ ਧੰਨ ਗੁਰੂ ਨਾਨਕ ਦੇਵ ਮਹਾਰਾਜ, ਤੇ ਗਲੇ ਦੇ ਵਿੱਚ ਜਿਹੜਾ ਝੋਲਾ ਪਹਿਨਿਆ ਹੁੰਦਾ ਸੀ ਉਹਦੇ ਵਿੱਚ ਇੱਕ ਕਿਤਾਬ ਰੱਖਦੇ ਸਨ, ਤੇ ਉਹ ਛਾਣਬੀਨ ਕੀਤੀ ਕਿ ਕਿਤਾਬ ਕੀ ਲਿਖਦੇ ਸਨ ਮਹਾਰਾਜ, ਉਹਦੇ ਵਿੱਚ ਕੀ ਲਿਖਿਆ ਹੁੰਦਾ ਸੀ, ਕਿਹੜੀ ਕਿਤਾਬ, ਕਿਹੜੇ ਵਿਦਵਾਨ ਦੀ ਲਿਖੀ ਹੋਈ ਕਿਤਾਬ ਮਹਾਰਾਜ ਪੜ੍ਹਦੇ ਸਨ। ਸਾਨੂੰ ਵੀ ਪੁੱਛਦਾ ਨਾ ਕਿ ਭਾਈ ਸਾਹਿਬ ਜੀ ਕਥਾ ਜਦੋਂ ਕਰਦੇ ਹੋ ਤੇ ਕਿਹਦੀ ਕਿਤਾਬ ਪੜ੍ਹਦੇ ਹੋ, ਸਾਨੂੰ ਦੱਸਣਾ ਪੈਂਦਾ ਜੀ ਫਲਾਣੇ ਦੀ ਪੜ੍ਹ ਦੀ ਹੈ, ਫਲਾਣੇ ਦੀ ਪੜ੍ਹ ਦੀ ਹੈ, ਇਹ ਕਿਤਾਬ ਪੜ੍ਹੋ, ਉਹ ਕਿਤਾਬ ਪੜ੍ਹੋ, ਬੜੀਆਂ ਉਦਾਹਰਨ ਦੇਣੀਆਂ ਪੈਂਦੀਆਂ ਹਨ, ਬੜੇ ਨਾਮ ਦੱਸਣੇ ਪੈਂਦੇ ਹਨ। ਤੇ ਪਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕੀ ਲਿਖਿਆ ਸੀ ਉਸ ਕਿਤਾਬ ਦੇ, ਜਿਹੜੀ ਕਿਤਾਬ ਆਪਣੇ ਕੱਛ ਵਿੱਚ ਰੱਖਦੇ ਸਨ, ਉਹਦੇ ਵਿੱਚ ਕੁਝ ਵੀ ਨਹੀਂ ਲਿਖਿਆ ਹੁੰਦਾ ਸੀ, ਕਿਸੇ ਦੀ ਲਿਖੀ ਹੋਈ ਕਿਤਾਬ ਨਹੀਂ ਸੀ। ਮਹਾਰਾਜ ਨੇ ਇੱਕ ਨੋਟਬੁੱਕ ਰੱਖੀ ਹੁੰਦੀ ਸੀ, ਕਾਪੀ ਰੱਖੀ ਹੁੰਦੀ ਸੀ, ਜੋ ਵੀ ਮਹਾਰਾਜ ਜੀ ਨੂੰ ਐਲਾਮ ਹੁੰਦਾ ਅੰਦਰੋਂ, ਬਾਣੀ ਪ੍ਰਗਟ ਹੁੰਦੀ, ਜਿਹਨੂੰ ਮਹਾਰਾਜ ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇਲਾ ਲੋ, ਉਸ ਸ਼ਬਦ ਨੂੰ ਮਹਾਰਾਜ ਗਾਉਣ ਤੋਂ ਬਾਅਦ, ਉਹਦਾ ਕੀਰਤਨ ਸਮਾਪਤ ਹੋਣ ਤੋਂ ਬਾਅਦ ਮਹਾਰਾਜ ਉਸ ਸ਼ਬਦ ਨੂੰ ਇਕੱਲੇ ਬੈਠ ਕੇ ਫਿਰ ਲਿਖ ਲੈਂਦੇ ਉਸੇ ਕਾਪੀ ਦੇ, ਜਾਂ ਕਿਸੇ ਭਗਤ ਦੇ ਕੋਲ ਜਾਂਦੇ ਉਹਨਾਂ ਦੇ ਬਚਨ, ਕੋਈ ਐਸਾ ਮਹਾਂਪੁਰਸ਼ ਮਿਲਦਾ ਉਹਦੇ ਬਚਨ ਲਿਖ ਲੈਂਦੇ।
कबीर जी दे कोल जदों सतगुरु जी ते गए उन्हां कोल सुन के लिखना तां की सी, उन्होंने आप ही बहुत कुछ लिखिया सी, बेनती की कि तुसीं इह खजाना सानू दे दिओ, असीं इस नूं संभाल के रखांगे, असीं इस नूं अपने सीने दे नाल रखांगे। ते बाबा कबीर जी ने भी यह मना नहीं किया, जिदा साडे वर्गा कोई विद्वान हुंदा कहिंदा जी नहीं मेरी बड़ी कीमती चीज़ है, मैं नहीं दिंदा किसे, मैं गीत लिखा है मैं नहीं देना किसे ने, मैं एक कवितावां लिखियां किसे नूं नहीं देनियां। कबीर जी ने पछाणिया कि यह रब्बी पैगाम लियाउण वाले यह पैगंबर हन, यह पूर्ण गुरु हन, इन्हां दे कोल यह चीज़ संभालनी सुरक्षित है। बाबा रविदास जी को गए, नामदेव जी को गए, अनेक भगतों के कोल सतगुरु जी मिले, उन्हें जेडे उन्होंने समकाली सन उन्होंने तो पहला जोड़े हुए। बाबा फरीद जी की बाणी भी मिली महाराज जी को, सब कुछ लिया करके जो सतगुरु जी वापस आते अपने घर में इस बाणी को संभाल के रखे, पोथियां सब तो कीमती खजाना समझ के उत्तराधिकारी बने गुरु अंगद देव महाराज, उही पोथियां फिर गुरु अंगद देव महाराज नूं संभालियां गईयां। कहन लगे तुसीं इह सारियां पोथियां संभाल के रखणियां अपनी जिंद जान दे नालों वध। गुरु नानक देव महाराज जी तो बाद गुरु अंगद देव महाराज भी पोथियां दे संभालण वाले बन गए, फिर आप पोथियां लिखणियां शुरू कीतियां, भाव के बाणी उचारनी शुरू कीती। उन्हां तों बाद गुरु अमरदास महाराज जी, उन्हां तों बाद गुरु रामदास महाराज जी, फिर गुरु अर्जन देव महाराज जी की बारी आई। गुरु अमरदास महाराज जी ने गुरु रामदास महाराज जी नूं भेज दिता सी कि तुसीं ऐसा एक नगर आबाद करना है, उस नगर का टक ला करके नींह पत्थर रख्या गया, तो नगर वसना शुरू होया। बड़े साल लग गए इस नगर नूं बनन वास्ते। गुरु रामदास महाराज जी ने सरोवर बनाना शुरू किया, फिर गुरु अर्जन देव महाराज ने सरोवर नूं पक्कियां कराया, विच फिर नींह पत्थर रख्या गया, साईं मियां मीर जी कोलों नींह पत्थर रखाया गया, ते उस नींह पत्थर दे उपर एक ऐसी इमारत तामीर की गई ते जिसका नक्शा सतगुरु जी ने आप बनाया। पानी दे विच कईआं ने सवाल किया होगा उस वेले, महाराज इतना वड्डा सरोवर है, अवाचे दे विच पानी भरिया जाएगा, जल भरिया जाएगा, तो ये ही इमारत यह सानू समझ नहीं लगी, ये इमारत तो खराब हो जाएगी पानी के नाल। सतगुरु जी कह लगे यह इमारत नहीं कदे खराब हो सकती, यह इमारत इस पानी के नाल नहीं खराब हो सकती, रहिंदी दुनिया तक यह नीहां पक्कियां रहिणगियां। महाराज ने उस इमारत की सेवा शुरू कराई जिसनों आप कहने अज श्री हरिमंदर साहब सचखंड। वाकई वह सचखंड है। हुण महाराज हर रोज़ संगत दे नाल बैठदे अंदर दर्शन दीदार सतगुरु जी संगतां नूं दिंदे बैठ करके, पर सिंघासन नहीं कोई लाउंदे। सिंघासन अज तक कोई नहीं लाया महाराज ने अपना। महाराज जी जो दिमाग विच है ना, इंज है कि संगत नूं दसदे कुछ नहीं, पर सरप्राइज ऐसा दिंदे आ कि संगत हैरान रह जाती, महाराज इत्थे बैठो हुण बैठिया करो। सतगुरु जी कहन लगे मेरे बैठने वास्ते नहीं बनाया है, इत्थे निरंकार ने बैठना है, इत्थे परमेश्वर ने बैठना है। महाराज जी किसी की मूर्ति लाओगे, तुसीं तां नाम ही हरिमंदर रखिया, इत्थे मूर्ति लाओगे किसी की, जां होर किसने बैठना तुहाडे तों बाद बैठेगा। सतगुरु जी कहन लगे अकाल पुरख परमेश्वर के रंग देखो, दे तमाशे देखो, जिवें जिवें वह कराउंदा है अपने आप सामने आ जाएगा। हुण सतगुरु जी ने माझे दे इलाके दे विच अमृतसर दे उत्तर दक्षण पूर्व पछम इलाके दे विच बहुत घूम फिर के प्रचार किया। तो पृथ्वी चंद बड़ियां शरारतां करदा सी, आप जी ने यह सारी वार्ता सरवण की, आप उधर नहीं जाणा। उसने जदों गुरु हरगोबिंद साहब महाराज का जन्म होया सी ना, महाराज जी ने मारन वास्ते बड़िया कोशिशां कीतियां, पर उहदा मूँह काला होया, संगत ने बड़ा दुरकारिया उस नूं, ते अमृतसर नूं छड़ के भज गया अपने सहुरे पिंड हेरहां पिंड है, हेहर पिंड भी कहिंदे हन, हेहर पाकिस्तान वाल रह गया।
ਉੱਥੇ ਆਪਣੇ ਸਹੁਰੇ ਜਾ ਕਰਕੇ ਸਰਕਾਰੀ ਜ਼ਮੀਨ ਉਸ ਨੂੰ ਅਲਾਟ ਹੋਈ। ਵੀਰਵਾਲ ਦਾ ਪੱਕਾ ਮਿੱਤਰ ਸੀ, ਸਰਕਾਰੀ ਦਰਬਾਰੇ ਚਰਨਜੀਤ ਸੀ ਅਤੇ ਚੰਦੂ ਦੇ ਨਾਲ ਬੜੀ ਮਿੱਤਰਤਾ ਸੀ। ਇਹਨਾਂ ਸਾਰਿਆਂ ਦੇ ਨਾਲ ਮਿਲ ਕਰਕੇ ਇਸਨੇ ਆਪਣੇ ਨਗਰ ਦੇ ਵਿੱਚ ਇੱਕ ਐਸਾ ਸਰੋਵਰ ਦਾ ਨਕਸ਼ਾ ਬਣਾਇਆ, ਉਹਦੇ ਵਿੱਚ ਇਮਾਰਤ ਬਣਾਈ ਜਿਵੇਂ ਹਰਿਮੰਦਰ ਸਾਹਿਬ ਬਣਿਆ ਸੀ, ਅਤੇ ਉਹਦਾ ਨਾਮ ਰੱਖਿਆ ਗਿਆ ਦੁੱਖ ਨਿਵਾਰਨ ਸਾਹਿਬ। ਅਤੇ ਦੂਰ ਦੂਰ ਆਪਣੇ ਮਸੰਦ ਭੇਜੇ, ਪੈਸੇ 'ਤੇ ਰੱਖੇ ਸਨ, ਦਿਹਾੜੀਆਂ 'ਤੇ ਤਨਖਾਹਾਂ 'ਤੇ ਰੱਖੇ ਸਨ। ਇੱਧਰ ਗੁਰੂ ਨਾਨਕ ਦੇ ਘਰ ਦੇ ਵਿੱਚ ਸਾਰੇ ਸੇਵਾ ਕਰਨ ਵਾਲੇ, ਉੱਧਰ ਦਿਹਾੜੀਦਾਰ ਅਤੇ ਤਨਖਾਹ ਵਾਲੇ। ਪਰ ਇਹ ਕੰਮ ਬਹੁਤਾ ਚੱਲਿਆ ਨਹੀਂ। ਉਹ ਜਿਹੜਾ ਬਣਾਇਆ ਹੋਇਆ ਗੁਰੂ ਘਰ ਜਿਹਨੂੰ ਕਹਿੰਦੇ ਇਮਾਰਤ ਸੀ, ਉਹ ਵੀ ਢਹਿ ਢੇਰੀ ਹੋ ਗਈ ਅਤੇ ਪ੍ਰਿਥੀ ਚੰਦ ਮਰ ਗਿਆ। ਅੱਗੋਂ ਉਹਦਾ ਪੁੱਤਰ ਸੀ ਮਿਹਰਬਾਨ, ਉਹ ਕਵਿਤਾਵਾਂ ਲਿਖ ਲੈਂਦਾ ਸੀ ਅਤੇ ਉਸਨੇ ਕੁਛ ਭੈਠ ਕਰਨੀ ਸ਼ੁਰੂ ਕੀਤੀ ਗੁਰੂ ਘਰ ਦੇ ਵਿੱਚ ਕਿ ਕਵਿਤਾਵਾਂ ਲਿਖ ਕਰਕੇ ਕਿਸੇ ਰਿਸ਼ੀਆਂ ਮੁਨੀਆਂ ਦੀਆਂ ਕਵਿਤਾਵਾਂ ਲਿਖੀਆਂ ਹੋਈਆਂ ਪਕੜ ਲੈਣੀਆਂ, ਉਹਦੇ ਥੱਲੇ ਨਾਮ ਲਿਖ ਦਿੰਦਾ ਨਾਨਕ, ਅਤੇ ਸੰਗਤਾਂ ਨੂੰ ਭੁਲੇਖਾ ਰਹਿ ਜਾਂਦਾ ਸੀ ਇਹ ਵੀ ਬਾਣੀ ਗੁਰੂ ਨਾਨਕ ਦੇ ਘਰ ਦੀ ਹੈ, ਇਹ ਵੀ ਨਾਨਕ ਦੀ ਲਿਖੀ ਹੋਣੀ ਹੈ, ਵਿੱਚ ਗੱਲਾਂ ਆਪਣੀਆਂ ਅਤੇ ਥੱਲੇ ਨਾਮ ਲਿਖ ਦੇਣਾ ਨਾਨਕ। ਹੁਣ ਸਤਿਗੁਰੂ ਜੀ ਨੇ ਕਿਹਾ ਕਿ ਜਿਹੜੀ ਅਸਲੀ ਪੂੰਜੀ ਹੈ ਨਾ ਗੁਰੂ ਨਾਨਕ ਦੇ ਘਰ ਦੀ, ਉਹ ਸੰਗਤ ਨੂੰ ਸਪੁਰਦ ਕਰ ਦੇਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਗਲਤ ਬਾਣੀ, ਕੱਚੀ ਬਾਣੀ ਇੱਥੇ ਕੁਛ ਭੈਠ ਕਰ ਜਾਵੇ। ਮਹਾਰਾਜ ਨੇ ਫਿਰ 1601 ਦੇ ਵਿੱਚ ਗੋਇੰਦਵਾਲ ਸਾਹਿਬ ਤੋਂ ਪੋਥੀਆਂ ਲਿਆ ਕਰਕੇ, ਕੱਲ ਪਰਸੋਂ ਆਪ ਜੀ ਨੇ ਸਰਵਣ ਕੀਤਾ ਸੀ ਬਾਬਾ ਮੋਹਨ ਜੀ ਦੇ ਘਰੋਂ, ਪੋਥੀਆਂ ਲਿਆ ਕਰਕੇ ਸ਼੍ਰੀ ਰਾਮਸਰ ਵਿਖੇ ਜਿੱਥੇ ਅੱਜ ਗੁਰਦੁਆਰਾ ਰਾਮਸਰ ਸਾਹਿਬ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੋਂ ਕੋਲ ਗੁਰਦੁਆਰਾ ਰਾਮਸਰ ਦੇ ਕੰਢੇ, ਉਸ ਤਲਾਬ ਦੇ ਕੰਢੇ 'ਤੇ ਬੈਠੇ ਮਹਾਰਾਜ ਆ ਕੇ ਤੰਬੂ ਲਗਾਏ ਗਏ, ਕਨਾਤਾਂ ਲਗਾਈਆਂ ਗਈਆਂ, ਪੋਥੀਆਂ ਸਜਾਈਆਂ ਗਈਆਂ ਪਾਲਕੀ ਸਾਹਿਬ ਦੇ ਵਿੱਚ। ਅਤੇ ਮਹਾਰਾਜ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਭਾਈ ਗੁਰਦਾਸ ਜੀ ਸਿਆਹੀ ਬਣਾਓ ਬਹੁਤ ਸੁੱਚੇ ਢੰਗ ਦੇ ਨਾਲ, ਅਤੇ ਆਪਾਂ ਇੱਥੇ ਬਾਣੀ ਦੀ ਸੰਪਾਦਨਾ ਕਰਨੀ ਹੈ। ਜਿਤਨੀਆਂ ਪੋਥੀਆਂ ਸਨ ਅਲੱਗ ਅਲੱਗ ਹਿੱਸਿਆਂ ਵਿੱਚ, ਉਸ ਉਹਨਾਂ ਨੂੰ ਵੱਡੇ ਵੱਡੇ ਪੱਤਰਿਆਂ ਦੇ ਉੱਪਰ, ਵੱਡੇ ਵੱਡੇ ਕਾਗਜ਼ਾਂ ਦੇ ਉੱਪਰ ਲਿਖਣਾ ਸ਼ੁਰੂ ਕੀਤਾ ਗਿਆ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭਉ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਸੋਚਣ ਵਾਲੀ ਗੱਲ ਹੈ ਕਿ ਮਹਾਰਾਜ ਜਦੋਂ ਲਿਖਾਉਂਦੇ ਸਨ, ਜਦੋਂ ਸਾਨੂੰ ਕੋਈ ਆਪਾਂ ਕਿਸੇ ਨੂੰ ਨੰਬਰ ਲਿਖਾਉਂਦੇ ਨਾ ਫੋਨ ਨੰਬਰ, ਕਹਿੰਦੇ ਲਿਖ 9 8 7, ਆਪਾਂ ਇਕੱਲਾ ਇਕੱਲਾ ਅੱਖਰ ਬੋਲਦੇ। ਹੁਣ ਮਹਾਰਾਜ ਜੀ ਭਾਈ ਗੁਰਦਾਸ ਜੀ ਨੂੰ ਪੂਰੀ ਪੰਕਤੀ ਬੋਲ ਕੇ ਦੱਸਦੇ, ਕਹਿੰਦੇ ਸੋਚੈ ਸੋਚਣਾ ਹੋਵਈ ਜੇ ਸੋਚੀ ਲੱਖ ਵਾਰ। ਹੁਣ ਇੱਥੇ ਮਹਾਰਾਜ ਨੇ ਪੂਰੀ ਲੈਣ ਬੋਲੀ ਹੈ, ਅਤੇ ਭਾਈ ਗੁਰਦਾਸ ਜੀ ਨੂੰ ਪਤਾ ਲੱਗ ਗਿਆ ਕਿੱਥੇ ਸਿਹਾਰੀ ਲੱਗਣੀ ਹੈ, ਕਿੱਥੇ ਔਂਕੜ ਲੱਗਣੀ, ਕਿੱਥੇ ਵਿਸ਼ਰਾਮ ਲੱਗਣਾ। ਇਤਨੇ ਵਿਦਵਾਨ ਸਨ, ਕਈ ਭਾਸ਼ਾਵਾਂ ਦੇ ਵਿਦਵਾਨ ਸਨ, ਬਹੁਤ ਵੱਡੇ ਪੰਡਿਤ ਭਾਵ ਕੇ ਪੜ੍ਹੇ ਲਿਖੇ ਸਨ। ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਤਾਂ ਮਹਾਰਾਜ ਨੇ ਆਪਣੇ ਨਾਲ ਲਾਇਆ। ਇੱਦਾਂ ਮਹਾਰਾਜ ਜੀ ਉਹਨਾਂ ਤੋਂ ਬਾਣੀ ਲਿਖਾਉਂਦੇ ਗਏ, ਇੱਕ ਓਅੰਕਾਰ ਤੋਂ ਲੈ ਕਰਕੇ 18 10 20 ਪਹਿਲੀਆਂ ਪਾਤਸ਼ਾਹੀਆਂ ਦੀ ਬਾਣੀ, ਧੰਨ ਗੁਰੂ ਨਾਨਕ, ਧੰਨ ਗੁਰੂ ਅੰਗਦ ਦੇਵ ਮਹਾਰਾਜ, ਧੰਨ ਗੁਰੂ ਅਮਰਦਾਸ, ਧੰਨ ਗੁਰੂ ਰਾਮਦਾਸ ਅਤੇ ਆਪਣੀ ਬਾਣੀ ਸਤਿਗੁਰੂ ਜੀ ਨੇ ਲਿਖਾਈ। ਅਤੇ ਫਿਰ ਕਿਉਂਕਿ ਉਦੋਂ ਹਜੇ 9ਵੇਂ ਪਾਤਸ਼ਾਹ ਜੀ ਦੀ ਬਾਣੀ ਅਜੇ ਪ੍ਰਗਟ ਨਹੀਂ ਹੋਈ ਸੀ, ਇਹ 5 ਸਤਿਗੁਰੂ ਜੀ ਦੀ ਬਾਣੀ ਅਤੇ ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ ਅਤੇ ਫਿਰ ਗੁਰਸਿੱਖਾਂ ਦੀ ਬਾਣੀ ਵਿੱਚ ਅੰਕਿਤ ਕੀਤੀ ਗਈ। ਜਦੋਂ ਇਹ ਕਾਰਜ 1604 ਦੇ ਵਿੱਚ ਸਮਾਪਤ ਹੋਇਆ ਹੈ, ਸਤਿਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਭਾਈ ਗੁਰਦਾਸ ਜੀ ਤੁਸੀਂ ਜਿੰਨੇ ਵੀ ਸ਼ਬਦ ਲਿਖੇ ਹਨ ਇਹਨਾਂ ਦੀ ਗਿਣਤੀ ਕਰੋ, ਰਾਗਾਂ ਦੀ ਗਿਣਤੀ ਕਰੋ। ਰਾਗਾਂ ਦੀ ਗਿਣਤੀ ਕੀਤੀ ਗਈ, 31 ਰਾਗ ਹਨ, 30 ਰਾਗ ਸਨ ਉਦੋਂ, ਕਿਉਂਕਿ ਜਿਹੜਾ 31ਵਾਂ ਰਾਗ ਹੈ ਉਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਹੈ। ਜੈ ਜੈਵੰਤੀ ਰਾਗ ਦੇ ਵਿੱਚ ਮਹਾਰਾਜ ਸਾਰੀ ਬਾਣੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਹੈ। 30 ਰਾਗਾਂ ਵਿੱਚੋਂ ਇਹ ਸਾਰੀ ਬਾਣੀ ਲਿਖੀ ਗਈ ਅਤੇ ਭਾਈ ਗੁਰਦਾਸ ਜੀ ਨੇ ਇਕੱਲਾ ਇਕੱਲਾ ਸ਼ਬਦ ਲਿਖਣਾ, ਫਿਰ ਇਕੱਲਾ ਇਕੱਲਾ ਸ਼ਬਦ ਲਿਖਿਆ ਗਿਆ, ਰਾਗਾਂ ਦਾ ਵੇਰਵਾ ਦਿੱਤਾ ਗਿਆ,
ਜਿਵੇਂ ਸ੍ਰੀ ਰਾਗ ਵਿੱਚ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਆਉਂਦੀ ਹੈ, ਫਿਰ ਉਹਨਾਂ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ ਜੀ ਦੀ, ਫਿਰ ਥੋੜ੍ਹੀ ਬਾਣੀ ਗੁਰੂ ਰਾਮਦਾਸ ਮਹਾਰਾਜ ਦੀ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ, ਫਿਰ ਭਗਤਾਂ ਦੀ ਬਾਣੀ, ਫਿਰ ਵਾਰ ਆਉਂਦੀ ਹੈ ਅਤੇ ਫਿਰ ਭਗਤਾਂ ਦੀ ਬਾਣੀ, ਇੱਦਾਂ ਤਰਤੀਬ ਬਣਾਈ ਗਈ। ਸਾਰੇ ਰਾਗਾਂ ਵਿੱਚ ਇੱਦਾਂ ਕੀਤਾ ਗਿਆ। ਇਹ ਜਿਹੜੀ ਮਿਹਨਤ ਹੈ ਭਾਈ ਗੁਰਦਾਸ ਜੀ ਦੀ, ਮਿਹਨਤ ਕੀਤੀ ਬੋਲਦੀ ਹੈ ਸਾਰੀ ਮਿਹਨਤ। ਫਿਰ ਤਤਕਰਾ ਲਿਖਿਆ ਗਿਆ, ਸੂਚੀ ਪੱਤਰ ਕਿਹਾ ਜਾਂਦਾ ਉਸਨੂੰ, ਸੂਚੀ ਵੀ ਕਿਹਾ ਜਾਂਦਾ। ਇਕੱਲਾ ਇਕੱਲਾ ਸ਼ਬਦ ਲਿਖਣਾ, ਸ਼ਬਦ ਦੀ ਪਹਿਲੀ ਲਾਈਨ ਲਿਖ ਕਰਕੇ ਅੱਗੇ ਉਹਦਾ ਅੰਗ ਪਾ ਦੇਣਾ ਕਿ ਕਿੰਨੇ ਨੰਬਰ ਪੇਜ ਦੇ ਉੱਪਰ ਹੈ, ਇਹਨੂੰ ਤਤਕਰਾ ਕਹਿੰਦੇ ਹਨ। ਇਸ ਨੂੰ ਬੜਾ ਸਮਾਂ ਲੱਗ ਗਿਆ। ਫਿਰ ਮਹਾਰਾਜ ਜੀ ਨੇ ਕਿਹਾ ਕਿ ਇਹਦੀ ਇੱਕ ਮੋਟੀ ਸਾਰੀ ਮਜ਼ਬੂਤ ਜਿਲਦ ਬਣਾਓ। ਜਿਲਦ ਬਣਾਈ ਗਈ, ਉਸਨੂੰ ਸੁੱਕਣ ਵਾਸਤੇ ਬੜਾ ਸਮਾਂ ਲੱਗਣਾ ਸੀ। ਫਿਰ ਜਿਲਦ ਸੀਤੀ ਗਈ, ਮਹਾਰਾਜ ਜੀ ਦੇ ਇਕੱਲੇ ਇਕੱਲੇ ਅੰਗ ਨੂੰ ਵਿੱਚ ਸੀਤਾ ਗਿਆ, ਪੱਤਰਿਆਂ ਨੂੰ ਸੀਤਾ ਗਿਆ। ਬਹੁਤ ਤਕੜੀ ਮਿਹਨਤ ਤੋਂ ਬਾਅਦ ਜਦੋਂ ਸਾਰੀ ਲਿਖਾਈ ਦੀ ਸੇਵਾ, ਇਹ ਲਿਖਿਆ ਗਿਆ ਉਸ ਪੋਥੀ ਦੇ ਉੱਪਰ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਦੇ ਉੱਪਰ ਜਿਹੜਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖਾਇਆ ਸੀ, ਜਿਹੜਾ ਭਾਈ ਗੁਰਦਾਸ ਜੀ ਨੇ ਲਿਖਿਆ। ਚੰਦਰਮਾ ਦੇ ਹਿਸਾਬ ਦੇ ਨਾਲ ਸੰਮਤ 1661 ਦੀ ਭਾਦੋਂ ਵਧੀ ਇੱਕ ਸੀ, ਭਾਵ ਕਿ ਪੂਰਨਮਾਸ਼ੀ ਤੋਂ ਅਗਲਾ ਦਿਨ ਸੀ, ਜਦੋਂ ਭਾਈ ਗੁਰਦਾਸ ਜੀ ਨੇ 1604 ਦੇ ਵਿੱਚ ਸਾਰਾ ਬਾਣੀ ਦਾ ਉਤਾਰਾ ਲਿਖਣਾ ਸਮਾਪਤ ਕਰ ਦਿੱਤਾ। ਫਿਰ ਬਾਣੀ ਦਾ ਤਤਕਰਾ ਲਿਖਿਆ, ਫਿਰ ਉਸ ਬਾਣੀ ਦੇ ਤਤਕਰੇ ਨੂੰ ਰਾਗਾਂ ਦਾ ਵੇਰਵਾ ਦਿੱਤਾ ਗਿਆ। ਫਿਰ ਮਹਾਰਾਜ ਜੀ ਨੇ ਜਿਲਦ ਬਣਵਾਈ ਗਈ, ਸਭ ਕੁਛ ਤਿਆਰ ਹੋ ਗਿਆ। ਇਹ ਸਾਰਾ ਕੰਮ 15 ਦਿਨਾਂ ਵਿੱਚ ਤਿਆਰ ਕਰਾਇਆ ਮਹਾਰਾਜ ਨੇ, ਬੜੀ ਛੇਤੀ ਦੇ ਨਾਲ। ਕੰਮ ਬਹੁਤ ਔਖਾ ਸੀ, ਮਿਹਨਤ ਬੜੀ ਲੱਗਣੀ ਸੀ, ਪਰ ਮਹਾਰਾਜ ਨੇ ਆਪ ਵਿੱਚ ਵਿਚਰ ਕਰਕੇ ਸਾਰਾ ਕਾਰਜ ਸੰਪੂਰਨ ਕਰਾਇਆ। 15 ਦਿਨਾਂ ਦੇ ਵਿੱਚ ਜਿਲਦ ਵੀ ਬਣ ਗਈ, ਤਤਕਰਾ ਵੀ ਲਿਖਿਆ ਗਿਆ। ਫਿਰ ਐਸਾ ਇੱਕ ਸਰੂਪ ਤਿਆਰ ਹੋ ਗਿਆ, ਭਾਵ ਕਿ ਐਸਾ ਹੀ ਸ਼ੇਪ ਦੇ ਵਿੱਚ ਉਹ ਪੋਥੀ ਸਾਹਿਬ ਦੀ ਸਾਡੇ ਸਾਹਮਣੇ ਮਹਾਰਾਜ ਨੇ ਐਸਾ ਸਰੂਪ ਬਣਾ ਕੇ ਰੱਖ ਦਿੱਤਾ, ਅਤੇ ਸੰਗਤ ਦੇਖ ਕੇ ਬੜੀ ਨਿਹਾਲ ਹੁੰਦੀ ਹੈ, ਮਹਾਰਾਜ ਕੀ ਕੀਤਾ ਜਾਵੇ, ਇਹਨਾਂ ਦਾ ਪੜ੍ਹਨਾ ਕਿਵੇਂ, ਇੰਨੀ ਬਾਣੀ ਕਿਵੇਂ ਪੜ੍ਹਾਂਗੇ ਆਪਾਂ। ਸਤਿਗੁਰੂ ਜੀ ਕਹਿਣ ਲੱਗੇ, ਇਹ ਬਾਣੀ ਜੁਗਾਂ ਜੁਗਾਂਤਰਾਂ ਤੱਕ ਪੜ੍ਹੀ ਜਾਵੇਗੀ, ਪਰ ਇਹਦਾ ਕੋਈ ਅੰਤ ਨਹੀਂ ਪਾ ਸਕੇਗਾ। ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਦੇ ਪੋਥੀ ਸਾਹਿਬ ਦੇ 974 ਪੱਕੇ ਪੱਤਰੇ ਸਨ, ਭਾਵ 974 ਅੰਗ ਸਨ ਉਹਨਾਂ ਦੇ। ਇਸੇ ਤਰ੍ਹਾਂ ਉਸ ਮਹਾਰਾਜ ਜੀ ਨੇ ਪੋਥੀ ਸਾਹਿਬ ਨੂੰ, ਸੰਗਤਾਂ ਕਹਿਣ ਲੱਗੇ ਮਹਾਰਾਜ ਕੀ ਕਰਨਾ ਹੁਣ ਅਗਲਾ ਪ੍ਰੋਗਰਾਮ। ਸਤਿਗੁਰ ਜੀ ਅਗਲੇ ਦਿਨ ਭਾਦਰੋਂ ਸੁਦੀ ਮੱਸਿਆ ਤੋਂ, ਮੱਸਿਆ ਵਾਲੇ ਦਿਨ ਭਾਦੋਂ ਦੀ ਮੱਸਿਆ, ਜਿਵੇਂ ਅੱਜ ਭਾਦੋਂ ਦੀ ਮੱਸਿਆ ਹੈ, ਭਾਦੋਂ ਦੀ ਮੱਸਿਆ ਵਾਲੇ ਦਿਨ ਭਾਦੋਂ ਸੁਦੀ ਇੱਕ ਮਹਾਰਾਜ ਜੀ ਨੇ ਕਿਹਾ ਕਿ ਭਾਈ ਗੁਰਦਾਸ ਜੀ ਚਲੋ ਪਾਲਕੀ ਸਾਹਿਬ ਦੇ ਉੱਪਰ, ਪੀੜਾ ਸਾਹਿਬ ਦੇ ਉੱਪਰ ਪੋਥੀ ਸਾਹਿਬ ਸਜਾਓ। ਬਾਬਾ ਬੁੱਢਾ ਜੀ ਅਤੇ ਹੋਰਨਾਂ ਗੁਰਸਿੱਖਾਂ, ਜਿਵੇਂ ਭਾਈ ਬਿਧੀ ਚੰਦ ਸਨ, ਉਹ ਵੀ ਪੱਕੇ ਸਿੱਖ ਸਨ ਮਹਾਰਾਜ ਜੀ ਦੇ, ਇਹਨਾਂ ਗੁਰਸਿੱਖਾਂ ਨੂੰ ਕਿਹਾ ਕਿ ਤੁਸੀਂ ਅੱਗੇ ਘੜਿਆਲ, ਸੰਖ, ਨਗਾਰੇ, ਨਰਸਿੰਘੇ ਜਿਤਨੇ ਸਾਜ ਵੱਜਦੇ ਹਨ ਵਜਾਓ। ਖੁਸ਼ੀਆਂ ਵਿੱਚ ਮਹਾਰਾਜ ਜੀ ਨੇ ਸਾਰਾ ਮਾਹੌਲ ਬਣਾਇਆ। ਪਿੱਛੇ ਸੰਗਤਾਂ ਨੂੰ ਕਿਹਾ ਕਿ ਤੁਸੀਂ ਜੋਟੀਆਂ ਦੇ ਨਾਲ ਕੀਰਤਨ ਕਰਦੇ ਆਉਣਾ। ਜੋਟੀਆਂ ਆਪਾਂ ਕਹਿੰਦੇ ਨਾ, ਜੋਟੀਆਂ ਦਾ ਕੀਰਤਨ, ਜਿਵੇਂ ਧਾਰਨਾ ਲਿਖ ਲੈਣੀਆਂ, ਕਵਿਤਾਵਾਂ ਲਿਖ ਲੈਣੀਆਂ, ਉਹਨਾਂ ਨੂੰ ਕੀਰਤਨ ਆਪਾਂ ਮੰਨੀ ਜਾਂਦੇ ਹਾਂ, ਉਹ ਕੀਰਤਨ ਨਹੀਂ ਹੈ। ਬੇਸ਼ੱਕ ਆਪਾਂ ਕਹੀ ਜਾਂਦੇ ਕਿ ਆਪਾਂ ਰੱਬ ਦੀ ਗੱਲ ਹੀ ਕਰਦੇ ਹਾਂ, ਪਰ ਉਹ ਕੱਚੀ ਬਾਣੀ ਰਹੇਗੀ, ਜਿਤਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ। ਅੱਜ ਤੋਂ 20-25 ਸਾਲ ਪਹਿਲਾਂ ਜਦੋਂ ਦਾਸ ਛੋਟਾ ਹੁੰਦਾ ਸੀ, ਪ੍ਰਭਾਤ ਫੇਰੀਆਂ ਵਿੱਚ, ਨਗਰ ਕੀਰਤਨਾਂ ਵਿੱਚ ਆਮ ਜਾਇਆ ਕਰਦੇ ਸਨ, ਕਦੇ ਵੀ ਨਹੀਂ ਆਪਾਂ ਕੋਈ ਧਾਰਨਾ ਸੁਣੀ ਕੱਚੀ ਬਾਣੀ। ਜਿਵੇਂ ਕੋਈ ਸ਼ਬਦ ਲੈ ਲੈਣਾ ਅਤੇ ਉਹਦੇ ਵਿੱਚੋਂ ਉਹਦੀ ਲੈਨ ਪਕੜ ਕਰਕੇ ਉਸਨੂੰ ਗਾ ਕਰਕੇ, ਅਤੇ ਉਹ ਸ਼ਬਦ ਗਾਇਆ ਜਾਂਦਾ ਸੰਗਤ ਵੱਲੋਂ। ਪਹਿਲਾਂ ਇੱਕ ਨੇ ਬੋਲਣਾ, ਫਿਰ ਪਿੱਛੇ ਸਾਰੀ ਸੰਗਤ ਨੇ ਬੋਲਣਾ। ਇੱਦਾਂ ਮਹਾਰਾਜ ਜੀ ਕੀਰਤਨ ਕਰਦਿਆਂ ਰਾਮਸਰ ਦੀ ਧਰਤੀ ਤੋਂ ਸਤਿਗੁਰ ਜੀ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ ਚਾਲਾ ਪਾਇਆ ਹੈ, ਜਿੱਥੇ ਪਰਮੇਸ਼ਰ ਦਾ ਘਰ ਬਣਿਆ, ਜਿੱਥੇ ਸੱਚਖੰਡ ਬਣਿਆ, ਸ੍ਰੀ ਹਰਿਮੰਦਰ ਬਣਿਆ। ਜਦੋਂ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਬਾਬਾ ਬੁੱਢਾ ਜੀ ਨੂੰ ਸਰੂਪ ਚੁਕਾਇਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਚੌਰ ਸਾਹਿਬ ਦੀ ਸੇਵਾ ਕਰਦੇ ਪਏ,
भाई गुरदास जी पानी त्रौंकण की सेवा करते पे। अज तक कहिंदे विद्वान कहिंदे आ पानी त्रौंकण रहिण दे भाई, साइड ते रख दे डुल्ले, यह बाल्टी साइड ते रख दे, कोई लोड़ नहीं, मीह पैंदा पिया बथेरी, कोई लड़ इहदी लोड़ नहीं। पर सतगुरु जी ने आप भाई गुरदास जी नू जल त्रौंकण की सेवा दिती। घड़ियाल वजद, संख वजद, नरसिंघा वजद, फिर ढोलकियां छैणियां दे नाल संगतां कीर्तन करदियां आ रही खुशियां दे विच। जदों अंदर महाराज ने पहले सेवादारां दी ड्यूटी लगाई गई सी कि अंदर सजावट करनी है, अंदर इतनी सोहनी डेकोरेशन करनी है कि देखण दे नाल इंज प्रतीत होवे कि इत्थे कोई बादशाह बैठा है। इसी तरह अज भी उत्थे इतनी सोहनी डेकोरेशन की जाती है, इंज प्रतीत हुंदा कि किसी आम बंदे दा इह दरबार नहीं, ये निरंकार का दरबार है, इत्थे निरंकार ने बैठना है। सतगुरु गुरु सच्चे पातशाह जी गुरु अर्जन देव महाराज बुद्ध के अंदर पालकी साहब नूं सजाया गया, पीड़ा साहब रख्या गया, ते महाराज जी चौर साहब करदे ते बाबा बुढ़ा जी साइड ते होके खड़ गए, ते शायद सतगुरु जी आप बैठणगे ते सानूं कुछ पढ़ के सुनाणगे। ये आम किताब नहीं है कि बंदा आया लैके बैठा ते जदे खोलिया इसनूं जदे पढ़ना शुरू कर दो। जदों भी कितें घर विच सहज पाठ होवे, जदों भी भावें 10 मिनट पाठ करना है, भावें 1 घंटा पाठ करना है, अरदास करके बैठना। ये नहीं कि भजे भजे आए छाल मार के बैठ गए, ना अरदास कीती ना मत्था टेकिया, ते उत्तों रुमाला साहब चुकिया ते जिहड़े अंग ते पाठ चलदा पिया वह पाठ करन लग पिया। अरदास करनी महाराज, सहज पाठ चल रहा ते असीं पाठ करन लगे हाँ, ते सावधानी की दात बख्शिश करियो, प्यार दे नाल बाणी पढ़न का बल बख्शिश करियो। फिर हुक्मनामा साहब लैणा, हुक्मनामा साहब लै करके फिर बाणी आरंभ करनी जिथों पाठ चलता। फिर जे 10 मिनट लाए है भावें 1/2 घंटा भावें 1 घंटा लाया, बाणी नूं जितना भी पाठ होए लिख लेना। फिर उसनूं रुमाला साहब पाण तो पहला फिर हुक्मनामा साहब लैणा, फिर अरदास करनी महाराज हुईआं भुला चुकां दी खिमा। इदा ये मर्यादा है। महाराज जी कहन लगे बाबा बुढ़ा जी तुसीं परे क्यों हो गए, बैठो ताबिया बैठो। सतगुरु जी की करना है, महाराज जी कहन लगे बैठो ताबिया, सारिआं नूं संगत नूं कहा कि साध संगत तुसीं भी बैठो। जिस जगह नूं आपां ये हरी दा मंदर बनाया ना, ये स्थान बनाया है, जिहदे वास्ते जगह बनी है वह निरंकार, वह परमेश्वर पहुंच चुका है इस पोथी के रूप में। आखो सतनाम श्री वाहिगुरु। ये स्थान बनया इन्हां वास्ते, साडे वास्ते नहीं बनया, असी तो आंदे जांदे रहांगे, असी तो पक्के टिके नहीं रहांगे इत्थे, असी कितें एक शहर कदे दूजे शहर। शरीर रूपी गुरु कदे आंदा है कदे जांदा है, कदे नाश हो जाएगा शरीर, पर यह जो पोथी साहब है जुगां जुगंतरां तक जुगो जुगो अटल रहणगे, कदे भी ये खत्म नहीं होणगे, ये मरदे नहीं। पोथी परमेश्वर का था। बाबा बुढ़ा जी बैठे, बड़े प्यार दे नाल बाबा जी ने प्रकाश किया गया, रुमाले सब लाए गए, भाई गुरदास जी नाल सेवा कराउंदे पए, नाल होर गुरसिख बैठे सेवा कराते। अज भी जदों उत्थे प्रकाश होंदा बड़े प्यार दे नाल प्रकाश होंदा। ते सतगुरु जी कहन लगे बाबा बुढ़ा जी इंज करो, जिहड़ा प्रकाश करदिआं होइआं भाव के पोथी साहब नूं खोलदिआं होइआं जिहड़ा शब्द तुहाडे सामने आया ना, उस शब्द नूं संगत नूं सुणा के सुणाओ, संगत नूं सुणाओ उच्ची आवाज़ लिओ, आवाजा सुणै सब पंथ। आखो सतनाम श्री वाहिगुरु। बाबा बुढ़ा खोलो ग्रंथ, लिओ आवाजा सुणै सब पंथ। उस वेले स्पीकर नहीं हुंदे सन, ते महाराज जी दी ऐसी कलाकृति है, उस हरिमंदर दीआं ताकियां, उस हरिमंदर दे दरवाजे ऐसे ढंग तरीके दे नाल बनाए हन, जे जिवें कोई अंदर बोले तो पहला आवाज़ उपर नूं जांदी है, उपर छत दे नाल टकरा करके ताकियां दे विच्चों हो करके सारी फिजा विच फैल जाती है, सारे सरोवर वल फैल जाती है, हवा विच फैल जाती है। दास नूं पता है कि अज तों 30 साल पहला जदों छोटे छोटे हुंदे सां मत्था टेकण जाया करना सैकलां ते, जां उदों टैक्सियां छोटियां छोटियां चलदियां सन,
ਤੇ ਉਦੋਂ ਹਰਿਮੰਦਰ ਸਾਹਿਬ ਦੇ ਵਿੱਚ ਬਹੁਤ ਵਧੀਆ ਸਾਊਂਡ ਨਹੀਂ ਹੁੰਦੀ ਸੀ। ਅੱਜ ਕੱਲ੍ਹ ਤਾਂ ਬਹੁਤ ਮਹਿੰਗੀ ਸਾਊਂਡ ਹੈ, ਬਹੁਤ ਵਧੀਆ ਸਾਊਂਡ ਨਹੀਂ ਹੁੰਦੀ। ਅਤੇ ਛੋਟੇ ਛੋਟੇ ਸਪੀਕਰ ਜਦੋਂ ਲੱਗੇ ਹੁੰਦੇ ਅਤੇ ਇੰਜ ਹਵਾ ਵਿੱਚ ਆਵਾਜ਼ ਗੂੰਜਦੀ ਹੁੰਦੀ ਸੀ ਕਿ ਜਿਵੇਂ ਕਿਸੇ ਅਸੀਂ ਵੱਖਰੀ ਦੁਨੀਆ ਵਿੱਚ ਆ ਗਏ। ਬਹੁਤ ਆਨੰਦਮਈ ਮਾਹੌਲ ਉਦੋਂ ਵੀ ਹੁੰਦਾ ਸੀ। ਅਤੇ ਜਦੋਂ ਬਾਬਾ ਬੁੱਢਾ ਜੀ ਨੇ ਇਹ ਸ਼ਬਦ ਉਚਾਰਨ ਕਰਕੇ ਇਹ ਗਾਇਆ ਕਿ ਸੂਹੀ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਦਾ ਸ਼ਬਦ ਲਿਖਿਆ ਹੋਇਆ ਸਾਹਮਣੇ ਆ ਗਿਆ ਅਤੇ ਕਹਿਣ ਲੱਗੇ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। 90 ਸਾਲ ਦੇ ਕਰੀਬ ਬਾਬਾ ਬੁੱਢਾ ਜੀ ਦੀ ਉਮਰ ਹੈ ਅਤੇ ਉੱਚੀ ਆਵਾਜ਼ 'ਤੇ ਬਾਬਾ ਜੀ ਨੇ ਜਦੋਂ ਇਹ ਸ਼ਬਦ ਸੰਗਤਾਂ ਨੂੰ ਬੋਲ ਕੇ ਸੁਣਾਇਆ, ਭਾਵ ਕਿ ਹੁਕਮਨਾਮਾ ਸਾਹਿਬ ਸੁਣਾਇਆ, ਸੰਗਤਾਂ ਸੁੰਨ ਹੋ ਗਈਆਂ, ਸੰਗਤਾਂ ਨਿਹਾਲ ਹੋ ਗਈਆਂ ਬਾਣੀ ਦਾ ਸ਼ਬਦ ਸੁਣ ਕਰਕੇ। ਮਹਾਰਾਜ ਕਹਿੰਦੇ ਇਹ ਕਾਰਜ ਅੱਜ ਤੋਂ ਬਾਅਦ ਰੋਜ਼ ਹੋਇਆ ਕਰਾਂਗੇ, ਹਰ ਰੋਜ਼ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਜਾਵੇਗਾ, ਇੱਦਾਂ ਹੀ ਹੁਕਮਨਾਮਾ ਸਾਹਿਬ ਸੁਣਾ ਕੇ ਸੰਗਤ ਨੂੰ ਸੁਣਾਇਆ ਜਾਵੇਗਾ ਅਤੇ ਭਾਈ ਗੁਰਦਾਸ ਜੀ ਤੁਸੀਂ ਆਏ ਹੋਏ ਹੁਕਮਨਾਮੇ ਦੀ ਕਥਾ ਕਰਿਆ ਕਰਨੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਅਤੇ ਅੰਦਰ ਕਥਾ ਹੋਣੀ ਸ਼ੁਰੂ ਹੋਈ। ਉਦੋਂ ਕਥਾ ਹੁੰਦੀ ਸੀ ਅੰਦਰ, ਕਾਫੀ ਸਮੇਂ ਤੱਕ ਕਥਾ ਹੁੰਦੀ ਸੀ ਅੰਦਰ ਹੀ ਕਥਾ ਹੁੰਦੀ ਸੀ। ਹੁਣ ਤਾਂ ਬੰਦ ਕੀਤੀ ਹੈ ਕਿ ਉੱਥੇ ਕੋਈ ਬੰਦਾ ਗਲਤ ਆ ਕੇ ਬੋਲ ਦੇਵੇ, ਅੰਦਰ ਅੰਦਰ ਦੀ ਅਖੰਡਤਾ ਭੰਗ ਹੁੰਦੀ ਹੈ। ਅੰਦਰ ਸਿਰਫ ਹੁਣ ਕੀਰਤਨ ਚੱਲਦਾ, ਕੋਈ ਉੱਥੇ ਜਕਾਰਾ ਵੀ ਨਹੀਂ ਬੋਲ ਸਕਦਾ, ਕਿਉਂ ਉਹ ਇੱਕ ਐਸਾ ਸ਼ਾਂਤੀ ਦਾ ਪ੍ਰਤੀਕ ਦਾ ਇੱਕ ਅਸਥਾਨ ਹੈ। ਜਦੋਂ ਕੋਈ ਬੰਦਾ ਆਉਂਦਾ ਨਾ ਕਿ ਇੱਕ ਬੰਦਾ ਜਕਾਰਾ ਬੋਲਦਾ ਕਿ ਮੈਂ ਬੋਲ ਦੇਵਾਂ ਜਕਾਰਾ, ਪਿੱਛੇ 5 ਜਣੇ ਹੋਰ ਕਹਿੰਦੇ ਮੈਂ ਵੀ ਜਕਾਰਾ ਬੋਲਾਂ, ਫਿਰ ਅਖੰਡਤਾ ਭੰਗ ਹੁੰਦੀ ਹੈ। ਐਸਾ ਨਹੀਂ ਕਿ ਉਹਨਾਂ ਨੂੰ ਜਕਾਰੇ ਦੇ ਨਾਲ ਕੋਈ ਵਿਤਕਰਾ ਹੈ, ਉੱਥੋਂ ਦੀ ਸ਼ਾਂਤੀ ਨੂੰ ਬਰਕਰਾਰ ਰੱਖਣ ਵਾਸਤੇ ਸਿਰਫ ਅਤੇ ਸਿਰਫ ਰੱਬੀ ਗੁਣਾਂ ਨੂੰ ਉੱਥੇ ਕੀਰਤਨ ਦੇ ਰੂਪ ਵਿੱਚ ਗਾਉਣ ਦਾ ਉੱਥੇ ਇੱਕੋ ਇੱਕ ਢੰਗ ਰੱਖਿਆ ਉਹਨਾਂ ਨੇ। ਅਤੇ ਮਹਾਰਾਜ ਜੀ ਨੇ ਸੰਗਤ ਨੂੰ ਉਪਦੇਸ਼ ਦਿੱਤਾ, ਸਾਧ ਸੰਗਤ ਜੀ ਹਰ ਰੋਜ਼ ਤੁਸੀਂ ਇੱਥੇ ਆ ਕਰਕੇ ਇਹਨਾਂ ਪੋਥੀ ਸਾਹਿਬ ਦੇ ਦਰਸ਼ਨ ਕਰਿਆ ਕਰਨੇ, ਜਦੋਂ ਸਵੇਰ ਨੂੰ ਕਥਾ ਹੋਣੀ ਸਾਰਿਆਂ ਨੇ ਆਉਣਾ, ਹੁਣ ਕੋਈ ਦੁਪਹਿਰ ਨੂੰ ਆਵੇ ਮੱਥਾ ਟੇਕਣ ਆਉਂਦਾ ਤਾਂ ਠੀਕ ਹੈ ਭਲਾ ਹੈ, ਪਰ ਜਦੋਂ ਗੁਰੂ ਸਾਹਿਬ ਦਾ ਨਿਤਨੇਮ ਹੁੰਦਾ, ਕਥਾ ਹੁੰਦੀ ਹੈ, ਕੀਰਤਨ ਹੁੰਦਾ, ਉਦੋਂ ਆਉਣਾ ਵੱਖਰੀ ਗੱਲ ਹੈ। ਬਖਸ਼ਿਸ਼ਾਂ ਉਦੋਂ ਹੀ ਮਿਲਣੀਆਂ ਹਨ, ਝੋਲੀਆਂ ਉਦੋਂ ਹੀ ਭਰਨੀਆਂ ਹਨ। ਸਕੂਲ ਦੇ ਵੇਲੇ ਕੋਈ ਬੱਚਾ ਆਵੇ, ਉਹਦੀ ਹਾਜ਼ਰੀ ਲੱਗ ਜਾਂਦੀ ਹੈ, ਪਹਿਲੇ ਪੀਰੀਅਡ ਆਵੇ ਅਤੇ ਅਖੀਰਲੇ ਪੀਰੀਅਡ ਹਾਜ਼ਰੀ ਲੱਗੇ, ਉਹ ਤਾਂ ਹਾਜ਼ਰੀ ਮਨਜ਼ੂਰ ਹੁੰਦੀ ਹੈ। ਪਰ ਜੇ ਕੋਈ ਸਕੂਲ ਲੱਗੇ ਤਾਂ ਪਹਿਲਾਂ ਹੀ ਹਾਜ਼ਰੀ ਲਵਾ ਜਾਵੇ, ਮੈਂ ਜੀ ਹਾਜ਼ਰੀ ਲਵਾ ਚੱਲਾਂ, ਮੈਂ ਜਾਣਾ ਕਿਤੇ, ਹਜੇ ਸਕੂਲ ਲੱਗਾ ਹੀ ਨਹੀਂ, ਉਹਦੀ ਹਾਜ਼ਰੀ ਨਹੀਂ ਲੱਗਦੀ, ਹਜੇ ਨਿਤਨੇਮ ਸ਼ੁਰੂ ਨਹੀਂ ਹੋਇਆ, ਕੋਈ ਬੰਦਾ ਪਹਿਲਾਂ ਆ ਕੇ ਮਹਾਰਾਜ ਨੂੰ ਮੱਥਾ ਮਾਰਿਆ, ਪ੍ਰਕਾਸ਼ ਵੀ ਨਹੀਂ ਹੋਇਆ ਹੁੰਦਾ, ਉਹ 3 ਵਜੇ ਆ ਕੇ ਮੱਥਾ ਟੇਕ ਜਾਂਦਾ ਅਤੇ ਉਹ ਹਜੇ ਹਾਜ਼ਰੀ ਨਹੀਂ। ਹਾਲਾਂਕਿ ਉਹਦਾ ਉਦਮ ਚੰਗਾ ਹੈ, ਉਹ ਭਲਾ ਮੁਬਾਰਕ ਹੈ ਉਸਨੂੰ ਜਿਹੜਾ ਅੰਮ੍ਰਿਤ ਵਿੱਚ ਉੱਠ ਜਾਂਦਾ ਹੈ, ਪਰ ਚੱਲਦੇ ਹੋਏ ਨਿਤਨੇਮ ਦੇ ਵਿੱਚ ਹਾਜ਼ਰੀ ਭਰਨੀ ਹੋਰ ਗੱਲ ਹੈ। ਕਿ ਜੇ ਕੋਈ ਬੱਚਾ ਕਹੇ ਕਿ ਛੁੱਟੀ ਹੋ ਗਈ ਹੈ ਅਤੇ ਮਾਸਟਰ ਮੈਨੂੰ ਸਾਰੇ ਜਾਣਦੇ ਹਨ, ਟੀਚਰ ਸਾਰੇ ਜਾਣਦੇ, ਮੈਂ ਮਿਲਿਆ ਵਾਂ ਇੱਕ ਵਾਰੀ, ਮੇਰੀ ਜੀ ਹਾਜ਼ਰੀ ਦਵਾ ਲਿਓ ਜੀ, ਸਕੂਲ ਦੇ ਵਿੱਚ ਛੁੱਟੀ ਹੋ ਗਈ, ਹੁਣ ਸਮਾਪਤੀ ਤੋਂ ਬਾਅਦ ਕੋਈ ਆਵੇ ਤੇ ਸਿਰਫ ਮੱਥਾ ਹੀ ਟੇਕਾ ਪ੍ਰਵਾਨ ਹੋਵੇਗਾ ਤੇ, ਪਰ ਉਹਨੂੰ ਕੋਈ ਉਪਦੇਸ਼ ਨਹੀਂ ਮਿਲੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਪਦੇਸ਼ ਕਿੱਥੋਂ ਪ੍ਰਾਪਤ ਕਰੇਗਾ? ਉਪਦੇਸ਼ ਜ਼ਰੂਰੀ ਹੈ, ਸਤਿਗੁਰ ਨੂੰ ਸਭ ਕੁਝ ਦੇਖਦਾ, ਜੇਤਾ ਜਗਤ ਸੰਸਾਰ ਡਿੱਠਾ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਧਰੇ ਪਿਆਰ। ਜਦੋਂ ਤੱਕ ਸ਼ਬਦ ਸਾਡੀ ਝੋਲੀ ਵਿੱਚ ਨਹੀਂ ਪੈਂਦਾ ਉਹਦਾ ਸਾਡਾ ਭਲਾ ਨਹੀਂ ਹੋਣਾ। ਮਹਾਰਾਜ ਜੀ ਨੇ ਸਾਰਾ ਦਿਨ ਸਤਿਗੁਰੂ ਜੀ ਨੂੰ ਉਪਦੇਸ਼ ਦਿੱਤੇ, ਦਰਸ਼ਨ ਦੀਦਾਰ ਦਿੱਤੇ ਅਤੇ ਛਾਮਾਂ ਪਈਆਂ, ਰਹਿਰਾ ਸਾਹਿਬ ਦਾ ਪਾਠ ਮਹਾਰਾਜ ਜੀ ਨੇ ਕਰਾਇਆ, ਆਪ ਬੈਠ ਕੇ ਸਰਵਣ ਕੀਤਾ। ਜਦੋਂ ਹਨੇਰਾ ਹੋਣਾ ਸ਼ੁਰੂ ਹੋਇਆ ਅਤੇ ਮਹਾਰਾਜ ਕਹਿੰਦੇ ਬਾਬਾ ਬੁੱਢਾ ਜੀ ਇਹਨਾਂ ਨੂੰ ਹੁਣ ਸੁਖਾਸਨ ਦਾ ਕਰੋ, ਆਪਾਂ ਕਹਿੰਦੇ ਕਿ ਪੋਥੀ ਬੰਦ ਕਰ ਦਿਓ। ਸੁਖਾਸਨ ਕਰਾਇਆ, ਮਹਾਰਾਜ ਨੇ ਸੁਖਾਸਨ ਕਰਨਾ ਪ੍ਰਕਾਸ਼ ਕਰਨਾ ਸਿਖਾਇਆ ਸਾਨੂੰ। ਜਦੋਂ ਸੁਖਾਸਨ ਸਾਹਿਬ ਹੋ ਗਿਆ ਅਤੇ ਮਹਾਰਾਜ ਕਹਿਣ ਲੱਗੇ ਇਹਨਾਂ ਨੂੰ ਹੁਣ ਆਪਾਂ ਅਰਦਾਸ ਕਰਕੇ ਇੱਕ ਐਸੀ ਜਗ੍ਹਾ 'ਤੇ ਲੈ ਕੇ ਜਾਣਾ ਹੈ ਜਿੱਥੇ ਇਹ ਰਾਤ ਨੂੰ ਵਿਸ਼ਰਾਮ ਕਰਿਆ ਕਰਨਗੇ। ਹੁਣ ਸਾਡੇ ਵਰਗੇ ਕੱਟੜ ਬੰਦਾ ਵੀ ਉੱਥੇ ਹੋਵੇਗਾ, ਮਾੜੀ ਬੁੱਧ ਵਾਲਾ, ਮਹਾਰਾਜ ਇਹਨਾਂ ਨੂੰ ਕੀ ਲੋੜ ਹੈ ਆਰਾਮ ਕਰਨ ਦੀ, ਇਹਨਾਂ ਨੂੰ ਕੀ ਲੋੜ ਹੈ ਏਸੀ ਲਾਉਣ ਦੀ, ਇਹਨਾਂ ਨੂੰ ਕੀ ਲੋੜ ਹੈ ਕੰਬਲ ਦੇਣ ਦੀ, ਇਹਨਾਂ ਨੂੰ ਕੀ ਲੋੜ ਹੈ ਕੋਈ ਪੱਖੇ ਲਾਉਣ ਦੀ, ਇਹਨਾਂ ਨੂੰ ਗਰਮੀ ਲੱਗਦੀ ਕਿਤੇ? ਮਹਾਰਾਜ ਕਹਿੰਦੇ ਇਹ ਗੁਰੂ ਨਾਨਕ ਦਾ ਹਿਰਦਾ ਹੈ, ਇਹ ਗੁਰੂ ਨਾਨਕ ਸਰੂਪ ਹੈ, ਇਹ ਮੇਰਾ ਗੁਰੂ ਨਾਨਕ ਹੈ,
ਬਾਬਾ ਆਨੰਦ ਸਿੰਘ ਜੀ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਤਨਾ ਸਤਿਕਾਰ ਕਰਦੇ ਸਨ ਕਿ ਦੁਪਹਿਰ ਨੂੰ ਜਦੋਂ ਗਰਮੀ ਹੋਣੀ 1940 ਤੋਂ ਪਹਿਲਾਂ ਉਹਨਾਂ ਦਾ ਇਹ ਜੀਵਨ ਹੈ। ਉਦੋਂ ਲਾਈਟਾਂ ਨਹੀਂ ਹੁੰਦੀਆਂ ਸਨ, ਪੱਖੇ ਨਹੀਂ ਹੁੰਦੇ ਸਨ, ਏਸੀ ਨਹੀਂ ਹੁੰਦੇ ਸਨ। ਉਹਨਾਂ ਨੇ ਬਾਗ ਲਾਇਆ ਹੁੰਦਾ ਸੀ ਬਹੁਤ ਸੰਘਣਾ, ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰ 'ਤੇ ਚੁੱਕ ਕਰਕੇ ਨਾਲ ਚੌਰ ਸਾਹਿਬ ਕਰੀ ਜਾਣਾ ਅਤੇ ਬਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਾਲ ਸੈਰ ਕਰਨੀ। ਬਾਬਾ ਨਾਨਕ ਆਚਰੀ ਸੈਰ ਕਰਨ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬੜਾ ਪਿਆਰ ਸੀ ਬਾਬਾ ਆਨੰਦ ਸਿੰਘ ਜੀ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਉਹਨਾਂ ਨੇ ਗੁਰੂ ਨਾਨਕ ਦੇ ਦਰਸ਼ਨ ਕੀਤੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿਣ ਲੱਗੇ, ਸਾਧ ਸੰਗਤ ਜੀ, ਸਾਹਮਣੇ ਜਿੱਥੇ ਕੋਠਾ ਸਾਹਿਬ ਹੈ, ਉਹ ਸਰੋਵਰ ਦੇ ਕੰਢੇ 'ਤੇ ਜਿੱਥੇ ਅੱਜ ਅਕਾਲ ਤਖ਼ਤ ਸਾਹਿਬ ਹੈ, ਉਹ ਸਰੋਵਰ ਦੇ ਕੰਢੇ 'ਤੇ ਜਿਹੜਾ ਕੋਠਾ ਸਾਹਿਬ ਜਿੱਥੇ ਅਸੀਂ ਦੁਪਹਿਰ ਨੂੰ ਵਿਸ਼ਰਾਮ ਕਰਦੇ ਹਾਂ, ਉਸ ਜਗ੍ਹਾ 'ਤੇ ਸਾਡਾ ਜਿਹੜਾ ਪਲੰਘ ਹੈ ਉਹ ਕੱਢ ਦਿਓ ਬਾਹਰ। ਇੱਕ ਸੁੱਚਾ ਪਲੰਘ, ਇੱਕ ਸੁੰਦਰ ਪਲੰਘ ਲੈ ਕੇ ਆਓ, ਉੱਪਰ ਜਾਨੀ ਲਗਾਓ, ਸੋਹਣੀ ਵਿਛਾਈ ਕਰੋ, ਅਤੇ ਉੱਥੇ ਇਹ ਪੋਥੀ ਸਾਹਿਬ ਰਾਤ ਨੂੰ ਵਿਸ਼ਰਾਮ ਕਰਿਆ ਕਰਨਗੇ। ਪੋਥੀ ਸਾਹਿਬ ਉੱਥੇ ਵਿਸ਼ਰਾਮ ਕਰਨ ਭਾਵ ਕਿ ਸੁਖਾਸਨ ਸਥਾਨ ਬਣਾਇਆ ਗਿਆ। ਸਿੱਖ ਕਹਿਣ ਲੱਗੇ, ਮਹਾਰਾਜ ਹੁਣ ਤੁਸੀਂ ਦਿਨੇ ਕਿੱਥੇ ਆਰਾਮ ਕਰਿਆ ਕਰੋਗੇ? ਤੁਹਾਡੇ ਵਾਸਤੇ ਹੋਰ ਕਮਰਾ ਬਣਾਈਏ ਜਾਂ ਇਸੇ ਕਮਰੇ 'ਚ ਇੱਕ ਪਲੰਘਾ ਹੋਰ ਲਵਾ ਦਈਏ? ਮਹਾਰਾਜ ਕਹਿੰਦੇ, ਹੋਰ ਕਮਰਾ ਇੱਥੇ ਕੋਈ ਨਹੀਂ ਬਣੇਗਾ, ਨਾ ਹੀ ਇਸ ਕਮਰੇ ਵਿੱਚ ਕੋਈ ਹੋਰ ਪਲੰਘ ਲੱਗੇਗਾ। ਇਹ ਜਿਹੜਾ ਵੱਡਾ ਸਾਰਾ ਪਲੰਘ ਹੈ ਨਾ, ਇਸੇ ਪਲੰਘ ਦੇ ਹੇਠਾਂ ਇੱਕ ਛੋਟੀ ਜਿਹੀ ਚਟਾਈ, ਕੋਈ ਮੈਲੀ ਕਚੈਲੀ ਚਾਦਰ ਵਿਛਾ ਦਿਓ, ਮੈਂ ਉੱਥੇ ਗੁਰੂ ਨਾਨਕ ਦੇ ਕੋਲ ਚਰਨਾਂ ਵਿੱਚ ਦੁਪਹਿਰ ਨੂੰ ਬੈਠ ਕਰਕੇ ਜਾਂ ਆਰਾਮ ਕਰ ਲਿਆ ਕਰਾਂਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਸੇ ਵੇਲੇ ਗੁਰਸਿੱਖਾਂ ਨੇ ਚਾਦਰ ਵਿਛਾਈ, ਪਰ ਸਤਿਗੁਰੂ ਜੀ ਜਿਤਨੀ ਨਿਮਰਤਾ ਦੇ ਭਰੇ ਪਏ ਹਨ, ਕਦੇ ਵੀ ਸਤਿਗੁਰੂ ਜੀ ਦੀ ਪੋਥੀ ਦੇ ਬਰਾਬਰ ਆਪਣਾ ਪਲੰਘਾ ਨਹੀਂ ਲਵਾਇਆ। ਅੱਜ ਵੀ ਉਸ ਪਲੰਘ ਦੇ ਹੇਠਾਂ ਇੱਕ ਚਿੱਟੀ ਚਾਦਰ ਵਿਛਾਈ ਜਾਂਦੀ ਹੈ। ਉਹ ਗੁਰੂ ਅਰਜਨ ਦੇਵ ਮਹਾਰਾਜ ਇਹ ਮੰਨਦੇ ਹਨ ਕਿ ਸੰਗਤ ਕਿ ਗੁਰੂ ਅਰਜਨ ਦੇਵ ਮਹਾਰਾਜ ਇੱਥੇ ਵਿਸ਼ਰਾਮ ਕਰਦੇ ਹਨ। ਸਤਿਗੁਰੂ ਜੀ ਨੇ ਇਹ ਸਾਰਾ ਕੌਤਕ ਵਰਤਾਇਆ ਗਿਆ ਉਸੇ ਦਿਨ, ਭਾਦੋਂ ਸੁਦੀ ਇੱਕ, ਭਾਵ ਕਿ ਭਾਦੋਂ ਦੀ ਮੱਸਿਆ ਵਾਲੇ ਦਿਨ। ਅੱਜ ਦੇ ਦਿਨ ਸਤਿਗੁਰੂ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਪਹਿਲੀ ਵਾਰ ਪ੍ਰਕਾਸ਼ ਕਰਾਇਆ ਸੀ। ਇਸ ਕਰਕੇ ਇਸ ਨੂੰ ਕਿਹਾ ਜਾਂਦਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਵਣ ਜੀ, ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਹਨ। ਸਤਿਗੁਰੂ ਜੀ ਉਹਨਾਂ ਦੀਆਂ ਝੋਲੀਆਂ ਦੁੱਗਣੀਆਂ ਚੁੱਗਣੀਆਂ ਭਰ ਦੇਣ, 10 ਗੁਣਾ ਭਰ ਦੇਣ। ਉਹਨਾਂ ਦੇ ਪਰਿਵਾਰ ਖੁਸ਼ੀਆਂ ਦੇ ਨਾਲ, ਰਹਿਮਤਾਂ ਦੇ ਨਾਲ ਸਤਿਗੁਰੂ ਜੀ ਦੀਆਂ ਇਹਨਾਂ ਖੁਸ਼ੀਆਂ ਨੂੰ ਮਾਨਣ, ਖੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਕੋਸ਼ਿਸ਼ ਸੀ ਕਿ ਸਤਿਗੁਰੂ ਜੀ ਦੇ ਇਸ ਪਾਵਨ ਦਿਹਾੜੇ 'ਤੇ ਇਹ ਚੀਜ਼ਾਂ ਬੋਲੀਆਂ ਜਾਣ, ਪਰ ਮਹਾਰਾਜ ਜੀ ਨੇ ਬੜੀ ਬਖਸ਼ਿਸ਼ ਕਰਕੇ, ਬੜੀ ਰਹਿਮਤ ਕਰਕੇ ਇਹ ਅੱਜ ਸਾਡੇ ਤੋਂ ਇਹ ਕਾਰਜ ਕਰਾਇਆ। ਆਪਣੀ ਸਿਫਤ ਸਲਾਹ ਆਪ ਕਰਾਈ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਅੱਜ ਦੇਖੋ 4 ਸਦੀਆਂ ਬੀਤ ਚੁੱਕੀਆਂ ਹਨ। ਕਿੰਨੀਆਂ ਸਦੀਆਂ ਬੀਤ ਚੁੱਕੀਆਂ? 1604 ਦੇ ਵਿੱਚ ਸੰਪਾਦਨਾ ਹੋ ਕਰਕੇ ਪ੍ਰਕਾਸ਼ ਕੀਤਾ ਗਿਆ, ਅਤੇ 1704 ਦੇ ਵਿੱਚ, ਮਾਫ ਕਰਨਾ, 1708 ਦੇ ਵਿੱਚ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਅਬਚਲ ਨਗਰ ਹਜ਼ੂਰ ਸਾਹਿਬ ਵਿਖੇ ਮਹਾਰਾਜ ਜੀ ਨੂੰ ਗੁਰਤਗਦੀ 'ਤੇ ਬਿਠਾ ਦਿੱਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। 104 ਸਾਲਾਂ ਬਾਅਦ ਗੁਰਤਗਦੀ 'ਤੇ ਬਿਠਾ ਦਿੱਤਾ, ਅਤੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੋਈ ਵੀ ਪੀਰ, ਫਕੀਰ, ਸਾਧੂ, ਸੰਤ ਆਪਣਾ ਗੱਦਾ ਲਾ ਕੇ ਨਹੀਂ ਬੈਠ ਸਕਦਾ। ਕੋਈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਗੁਰੂ ਬਣ ਕੇ ਨਹੀਂ ਬੈਠ ਸਕਦਾ। ਜੇ ਕੋਈ ਬੈਠਦਾ, ਭਾਵੇਂ ਉਹ ਰੱਬ ਬਣਿਆ ਹੋਵੇ, ਬੇਸ਼ੱਕ ਉਸਨੂੰ ਰੱਬ ਮਿਲਿਆ ਹੋਵੇ, ਅਤੇ ਗੁਰਸਿੱਖਾਂ ਨੂੰ ਇਹ ਹਦਾਇਤ ਹੈ ਕਿ ਉਹਦੇ ਵੱਲ ਕੰਨ ਨਹੀਂ ਕਰਨਾ, ਉਹਦੇ ਵੱਲ ਮੂੰਹ ਤੱਕ ਨਹੀਂ ਕਰਨਾ, ਉਹਨੂੰ ਦੁਰਕਾਰ ਦੇਣਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਕੋਈ ਨਹੀਂ ਤੇਰੇ ਮਨ ਵਿੱਚ ਆਉਣਾ ਚਾਹੀਦਾ। ਜੁਗੋ ਜੁਗ ਅਟਲ, ਸਤਿਗੁਰੂ ਜੀ ਨੇ ਕਿਹਾ ਕਿ ਜੁਗਾਂ ਜੁਗਾਂਤਰਾਂ ਤੱਕ ਇਹ ਪਦਵੀ, ਇਹ ਜੋਤ ਜਗਦੀ ਰਹੇਗੀ। ਇਹਨੂੰ ਮਿਟਾਉਣ ਵਾਲੇ ਮਿਟ ਜਾਣਗੇ, ਇਹਨੂੰ ਖਤਮ ਕਰਨ ਵਾਲੇ ਮਿਟ ਜਾਣਗੇ, ਪਰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿੰਦੀ ਦੁਨੀਆਂ ਤੱਕ ਸਾਨੂੰ ਉਪਦੇਸ਼ ਦਿੰਦੇ ਰਹਿਣਗੇ, ਰਹਿੰਦੀ ਦੁਨੀਆਂ ਤੱਕ ਇਹਦੀ ਜੋਤ ਬਲਦੀ ਰਹੇਗੀ। ਇਸ ਨੂੰ ਤਾਂ ਕਿਹਾ ਜਾਂਦਾ ਜਾਗ ਦੀ ਜੋਤ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ, ਸਭਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਿਸ਼ ਕਰਨ। ਆਹੋ ਹੁਣ ਆਨੰਦ ਸਾਹਿਬ ਦਾ ਜਾਪ, ਫਿਰ ਆਪਾਂ ਅਰਦਾਸ ਵਿੱਚ ਸ਼ਾਮਿਲ ਹੋ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਨੰਦ ਸਾਹਿਬ ਦਾ ਜਾਪ ਸ਼ਾਮਿਲ ਕਰੋ ਜੀ।